सरपंच बोलदा प्रोग्राम दे विच आप सारयां दा स्वागत जी। अज जिस सन्मान जो भी शख्सियत दे नाल तुहाडी असीं मुलाकात करवाउण जा रहे हैं, ये बड़ी ही जिहड़ी महत्वपूर्ण शख्सियत ने साडे पिंड दे, बड़ी सन्मान जो शख्सियत ने, वख वख समाजिक कम्मां दे विच इहनां दा अहम योगदान रहा है, बड़े ही अपने काम दे विच निपुण, बड़े ही वधिया ठंडे सुभाअ दे मालक ने सरदार जोगा सिंह जी। इहनां दे नाल अज असीं तुहानूं रूबरू करवाउण जा रहे हैं सरदार जोगा सिंह। जोगा सिंह जी बहुत बहुत स्वागत है जी तुहाडा साडे इस प्रोग्राम दे विच। धन्यवाद जी। जोगा सिंह जी, सब तो पहले आप सवाल करते हैं, उस विषय का सवाल करते हैं जिहड़े विषय के उत्ते असीं अज इत्थे इकट्ठे होए हैं जी, सरपंची का विषय। जिहड़ी चोण सरपंची की चोण तुसीं लड़ रहे जी इस वे चोण मैदान दे विच, तुसीं की सोच के जिहड़ा सरपंची जिहड़ी आ उह लड़ी आ? शहीद मुकेश सिंह नगर भदेऊ तो मैं चोन लड़ रहा जी। मैं अपने पिंड के विकास सारे संगत के सहयोग नाल खड़ा हाँ इतने, तो मैं सारे पिंड के काम धंधा जिन्ना वा मैं सारे का रल मिल के करूँगा, सारे का विकास करूँगा। कि सोच लैके चल रहे जी कि मैं कि किहो जिहा विकास करूँगा? सोच ये है जी, साढ़े पिंड की पिंड के काम करने, गलिया नालियाँ पिंड का काम करना, जो छप्पड़ है गया, जो अपन गलिया नालियाँ जिड़े भी पिंड विकास करने वाले करा। एक अगला सवाल है जी तुहाडे परिवारक मैंबरां दे बारे, कि परिवारक मैंबर तुहाडे किन्ने ने ते किहो जिहा तुहानूं सहयोग मिल रहा तुहाडे परिवारक मैंबरां वल्लों इस इलैक्शन दे दौरान, अते परिवारक मैंबरां दे नाल शरीके भाईचारे दे विच तुहानूं किहो जिहा जिहड़ा वा अग्गों रुझान मिल रहा? सारा बेटा मैनूं सहयोग देण डिया जी, साडे घर दे मैंबर जिहड़े उह सहयोग देण डिया आ, ते साडे घर दे मैंबर जिहड़े आ मेरे घर वाले, मेरे बच्चे दो बच्चे आ, एक बच्चा शहीद होया, सानूं पेंशन मिल रही, बड़ी सहूलत मिल रहे हैं, तो सानूं बड़ा वधिया सहयोग मिल रहा। आपां अगे गल करदे हां जी कारोबार, क्योंकि कारोबार तां वी जरूरी हुंदा कि जेकर आपां समाजिक काम करने आ, तो उहदे नाल दे नाल बंदा जिहड़ा वा उहदे कोल कुछ ना कुछ पैसा वी होना चाहीदा, जां कुछ ना कुछ जिहड़ा इहो जी पोजिशन दे विच होना चाहीदा कि उह लोकां दे काम करन दे दौरान नाल दी नाल जिहड़ा वा उह कि ना कि कमाई दा साधन वी जिहड़ा उह होना जरूरी। ते किहो जिहा तुहाडा कमाई दा साधन जां कारोबार की हैगा? कारोबार है जी, मेरे बच्चे काम करदे आ बाहर विदेशां विच, पेंशन आउंदी आ। किन्ने बच्चे बाहर तुहाडे? दो बच्चे है जी। पेंशन तुहानू कदी आउंदी आ? पेंशन मेरा ठीक होया और पेंशन मिली है। दर्शकों तुहानू इत्थे दसना चाहुंदे आ कि जिस ना की इतने पंचायत बनी आ, वक्री जी तीसरी पंचायत बनी आ साडे पिंड की, वह ना है शहीद मलकीत सिंह नगर, अते जिहड़े शहीद मलकीत सिंह नगर शहीद मलकीत सिंह जी सीगे, वो जिहड़े आ वो लड़ाई के दौरान फौज के विच जिहड़े आ वो शहीद हो गए सी, ते उन्हां दे नां दे जिहड़ी आ पंचायत बनी, ते उस तों बाद जिहड़ा हैगा उन्हां दी पेंशन जिहड़ी आ वो उन्हां दे फादर साहब सरदार जोगा सिंह जी नूं अज आ रही हैगी आ, वो एक इन्हां दी कमाई का जरिया। तो अगला सवाल आप आने जी, अगले सवाल के उत्ते जोगा सिंह जी, आप विकास कि चीज़ को मानते? विकास मानते हैं जी पिंड के जिहड़े काम करने वाले पिंड से, जिदा अपना ट्रैक्ट सानूं साथ दे रहा, भाई सनोर सिंह ट्रैक्ट साथ दे रहा सानूं, असीं इन्हां नाल रल के चलांगे, तो पिंड के विकास सारे रल मिल के सारी संगत नहीं विकास। आप मैं गल सवाल किया तुहानूं कि जिदा विकास आप चीज़ को मानते हैं, गलियां नालियां इन्हां चीज़ां जां होर किस चीज़ आप विकास मानते हैं? गलियां नालियां छप्पड़ हो गए अपने पिंड के जिन्हें भी कारोबार है, जिन्हें पिंड बढ़ाना वा सवारना वा सारे कारोबार कर रहे हैं, सारे कर गलियां नालियां तो थोड़ा जिहा उपर की गल आप करिए, तो होर भी कुछ हो सकता पिंड दे विच विकास हो सकता, सब हो सकता, कितों तक की आप सोच रहे हैं? जी सोच जी, जो आप जो रल के चलिए सारे ट्रैक्ट जिदा बन गया वा सारे आप संगत सहयोग चलिए सारे हो सकता। मेरे कहने तो भाव है कि पिंड दे विच तुसीं सोच रहे जे कि कुछ लाइब्रेरी होनी चाहिए आ, कुछ वधिया जिस तरह पार्कां होनी चाहिए, स्ट्रीट लाइटा होनी चाहिए वा, हॉस्पिटल होना चाहिए वा, एंबूलेंस जी साड़िया मुढ़ले हक आ पिंडियां जिहड़ियां सड़कां आने वाली सड़कां उन्हां दी बड़ी बुरी हालत आ, साडे पिंड आने वाली किन्नियां सड़कां हैगियां, वो
ਹੁਣ ਸੜਕਾਂ ਦੀ ਗੱਲ ਕਰਦੇ ਹਾਂ ਆਪਾਂ ਵੀ ਉਹਦੇ ਬਾਰੇ ਵੀ ਕੁਛ ਤੁਸੀਂ ਹਾਂਜੀ ਸੜਕਾਂ ਵੀ ਚੰਗੀਆਂ ਹੋਣੀਆਂ ਚਾਹੀਦੀਆਂ ਲਾਈਟਾਂ ਵੀ ਹੋਣੀਆਂ ਚਾਹੀਦੀਆਂ ਪਿੰਡ ਦੇ ਵਿੱਚ ਪਾਰਕਾਂ ਹੋਣੀਆਂ ਚਾਹੀਦੀਆਂ ਵਾ ਅਤੇ ਇਹਦੇ ਬਾਰੇ ਪੀੜੀਆਂ ਹੋਣਾ ਚਾਹੀਦਾ ਵਾ ਇਹਦੇ ਬਾਰੇ ਤੁਸੀਂ ਮਤਲਬ ਕਿ ਕੁਛ ਆਪਣੇ ਜਦੋਂ ਸੱਤਾ ਦੇ ਵਿੱਚ ਆਓਗੇ ਕੁਛ ਇਹੋ ਜਿਹੀਆਂ ਕੋਸ਼ਿਸ਼ਾਂ ਕਰੋਗੇ ਕਰਾਂਗੇ ਜੀ ਬਹੁਤ ਧੰਨਵਾਦ ਜੀ ਕੋਸ਼ਿਸ਼ਾਂ ਜਿਹੜੀਆਂ ਵਾ ਲਗਾਤਾਰ ਇਹਨਾਂ ਵੱਲੋਂ ਜਾਰੀ ਰਹਿਣਗੀਆਂ ਜੀ ਆਪਾਂ ਗੱਲ ਕਰਦੇ ਹਾਂ ਜੀ ਵਿਕਾਸ ਦੀ ਜੇਕਰ ਆਪਾਂ ਆਸ ਕਰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਵੇ ਇਹਦੇ ਲਈ ਜ਼ਰੂਰੀ ਆ ਜੀ ਗ੍ਰਾਮ ਸਭਾ ਹੋਣ ਗ੍ਰਾਮ ਸਭਾ ਦੀਆਂ ਪ੍ਰੋਪਰ ਮੀਟਿੰਗਾਂ ਕਰਨੀਆਂ ਗ੍ਰਾਮ ਸਭਾ ਦਾ ਸਵਾਲ ਆਉਂਦਾ ਜੀ ਫਿਰ ਗ੍ਰਾਮ ਸਭਾ ਦੇ ਬਾਰੇ ਕੋਈ ਜਾਣਦੇ ਹਾਂਜੀ ਗ੍ਰਾਮ ਸਭਾ 'ਤੇ ਅਸੀਂ ਮੀਟਿੰਗਾਂ ਕਰਾਂਗੇ ਜੀ ਦੋ ਇੱਕ ਦੋ ਮਹੀਨੇ ਛੱਡ ਕੇ ਅਸੀਂ ਮੀਟਿੰਗ ਕਰਾਂਗੇ ਮੀਟਿੰਗ ਸਾਰਿਆਂ ਸੱਦਿਆ ਕਰਾਂਗੇ ਅੱਛਾ ਆਪਾਂ ਸਾਰਾ ਹਿਸਾਬ ਕਿਤਾਬ ਦਿਆ ਕਰਾਂਗੇ ਅਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਆਪਾਂ ਰਲ ਮਿਲ ਕੇ ਕਰਾਂਗੇ ਗ੍ਰਾਮ ਸਭਾ ਦੇ ਵਿੱਚ ਜਿਹੜਾ ਵਾ ਤੁਸੀਂ ਜਿੰਨਾ ਵੀ ਸਰਕਾਰੀ ਪੈਸਾ ਆਏਗਾ ਜਾਂ ਸ਼ਾਮ ਲਾਟ ਜ਼ਮੀਨ ਦੀ ਜਿਹੜੀ ਬੋਲੀ ਦੇ ਪੈਸੇ ਆਉਣਗੇ ਜਾਂ ਹੋਰ ਵੀ ਕੋਈ ਨਾ ਕੋਈ ਵਸੀਲੇ ਤੋਂ ਜਿੱਥੋਂ ਪੈਸਾ ਆਏਗਾ ਉਹਦਾ ਪੂਰੇ ਦਾ ਪੂਰਾ ਹਿਸਾਬ ਦਿਆ ਕਰੋਗੇ ਕਿ ਕੁਛ ਨਾ ਕੁਛ ਉਹਦੇ ਵਿੱਚ ਆਉਣ ਨਹੀਂ ਜੀ ਦੇਵਾਂਗੇ ਸਾਰਾ ਹਿਸਾਬ ਧੰਨਵਾਦ ਜੀ ਜੋਗਾ ਸਿੰਘ ਜੀ ਵਿਕਾਸ ਦੀ ਆਪਾਂ ਗੱਲ ਕਰਦੇ ਹਾਂ ਭਵਿੱਖ ਦੇ ਵਿੱਚ ਪਰਮਾਤਮਾ ਕਰੇ ਤੁਸੀਂ ਸਾਡੇ ਪਿੰਡ ਦੀ ਨੁਮਾਇੰਦਗੀ ਕਰੋ ਅਤੇ ਉਸ ਸੱਤਾ ਦੇ ਵਿੱਚ ਆਉਣ ਤੋਂ ਬਾਅਦਾਂ ਤੁਸੀਂ ਆਪ ਪੰਚਾਇਤ ਦੀ ਨੁਮਾਇੰਦਗੀ ਕਰੋਗੇ ਜਾਂ ਕੋਈ ਹੋਰ ਤੁਹਾਡੇ ਜਿਹੜੇ ਸਾਥੀ ਅੰਗੀ ਸਾਥੀ ਹੈਗੇ ਕਰਾਂਗੇ ਜੀ ਸਾਰੇ ਸੰਗਤ ਜਿੰਨੇ ਮੈਂਬਰ ਬਣੇ ਆ ਸਾਰੇ ਨਾਲ ਲੈ ਕੇ ਪੈਸੇ ਨਾਲ ਲੈ ਕੇ ਸਾਰੇ ਕਰਾਂਗੇ ਅਗਲਾ ਸਵਾਲ ਹੈ ਜੀ ਪੰਚਾਇਤੀ ਜ਼ਮੀਨ ਦਾ ਪੰਚਾਇਤੀ ਜ਼ਮੀਨ ਜਿਹੜੀ ਆ ਉਹਦੇ ਵਿੱਚ ਪਾਣੀ ਦੇ ਕੁਝ ਬਹੁਤੇ ਜ਼ਿਆਦਾ ਵਧੀਆ ਪੁਖਤਾ ਪ੍ਰਬੰਧ ਨਾ ਹੋਣ ਦਾ ਕਾਰਨ ਅੱਜ ਸਾਡੇ ਪਿੰਡ ਨੂੰ ਜਿਹੜਾ ਕਾਫੀ ਜਿਹੜਾ ਘੱਟ ਜਿਹੜਾ ਰੈਵਨਿਊ ਆ ਉਹ ਜ਼ਿਮੀਂਦਾਰ ਭਰਾ ਜਿਹੜੇ ਉਹ ਦੇ ਰਹੇ ਉੱਥੇ ਕਮੀ ਆ ਸਿਰਫ ਪਾਣੀ ਉੱਥੇ ਕਮੀ ਸਰਕਾਰ ਵੱਲੋਂ ਜਿਹੜਾ ਉੱਥੇ ਕੋਸ਼ਿਸ਼ ਕੀਤੀ ਜਾਂਦੀ ਆ ਕਿ ਕੋਸ਼ਿਸ਼ ਕੀਤੀ ਗਈ ਇੱਕ ਬੜੀ ਵਧੀਆ ਪਹਿਲਕਦਮੀ ਕੀਤੀ ਗਈ ਆ ਕਿ ਪੰਚਾਇਤਾਂ ਜਿਹੜੀਆਂ ਵਾ ਉਹਨਾਂ ਨੂੰ ਕਨੈਕਸ਼ਨ ਜਿਹੜੇ ਆ ਮੁਫ਼ਤ ਮੁਹੱਈਆ ਕਰਵਾਏ ਜਾ ਰਹੇ ਆ ਲੋੜ ਆ ਸਿਰਫ ਉੱਥੇ ਪਹਿਲਕਦਮੀ ਦੀ ਅਤੇ ਤੁਹਾਡੇ ਵੱਲੋਂ ਕੀ ਇਹੋ ਜਿਹੀ ਪਹਿਲਕਦਮੀ ਕੀਤੀ ਜਾਏਗੀ ਤਾਂ ਜੋ ਉੱਥੇ ਜੇਕਰ ਬੋਰ ਹੋਏ ਹੋਣਗੇ ਉੱਥੇ ਜੇ ਕਨੈਕਸ਼ਨ ਅਵੇਲੇਬਲ ਹੋਣਗੇ ਤਾਂ ਉਹਦੇ ਨਾਲ ਕਮਾਈ ਦਾ ਜਿਹੜਾ ਵਾ ਉਹ ਜ਼ਰੀਆ ਵਧੇਗਾ ਪਿੰਡ ਉਹਦੇ ਮੇਰਾ ਸਾਥੀ ਸਾਥ ਦੇਣਗੇ ਜੀ ਮੈਂ ਕਨੈਕਸ਼ਨ ਦਾ ਮੋਟਰ ਦਾ ਕੰਮ ਉੱਥੇ ਜਾਰੀ ਪਿੰਡ 'ਚ ਕਰਵਾਉਣਾ ਬਹੁਤ ਵਧੀਆ ਜੀ ਅਗਲਾ ਸਵਾਲ ਆਉਂਦਾ ਜੀ ਪਿੰਡ ਦੇ ਛੱਪੜਾਂ ਦਾ ਛੱਪੜਾਂ ਦਾ ਸਵਾਲ ਇੱਥੇ ਤਾਂ ਆਇਆ ਜੀ ਕਿ ਕਮਾਈ ਦਾ ਸਾਧਨ ਜਿਹੜਾ ਪਿੰਡ ਦੇ ਪੰਚਾਇਤਾਂ ਹੁੰਦੀਆਂ ਇਹਨਾਂ ਦਾ ਕਮਾਈ ਦੇ ਸਾਧਨ ਜਿਹੜੇ ਆ ਉਹ ਦੋ ਮੰਨੇ ਗਏ ਇੱਕ ਤਾਂ ਜਿਹੜੀ ਸਰਕਾਰੀ ਗ੍ਰਾਂਟ ਆਉਂਦੀ ਹੈ ਦੂਸਰਾ ਜਿਹੜਾ ਪੰਚਾਇਤੀ ਜ਼ਮੀਨ ਦੀ ਜਿਹੜੀ ਬੋਲੀ ਹੁੰਦੀ ਆ ਇਹ ਦੋ ਹੀ ਜਿਹੜੇ ਆ ਉਹ ਕਾਰਨ ਹੁੰਦੇ ਆ ਪੰਚਾਇਤ ਦੀ ਕਮਾਈ ਤੁਹਾਡੇ ਵੱਲੋਂ ਪਿੰਡ ਦੇ ਵਿੱਚ ਹੋਰ ਵੀ ਕੋਈ ਕਮਾਈ ਦੇ ਸਾਧਨ ਪੈਦਾ ਕੀਤੇ ਜਾਣਗੇ ਜਿੱਦਾਂ ਕਿ ਛੱਪੜ ਵਗੈਰਾ ਹੋਏ ਛੱਪੜਾਂ ਦੇ ਵਿੱਚ ਮੱਛੀ ਪਾ ਕੇ ਵੀ ਇੱਕ ਪਿੰਡ ਨੂੰ ਵਧੀਆ ਇਨਕਮ ਦਾ ਸਾਧਨ ਬਣਾਇਆ ਜਾ ਸਕਦਾ ਰੁੱਖ ਵਗੈਰਾ ਹੋਏ ਜਿੱਦਾਂ ਸ਼ਾਮ ਲਾਟ ਜਿਹੜੀਆਂ ਜਗ੍ਹਾ ਪਈਆਂ ਹੈਗੀਆਂ ਜਾਂ ਛੱਪੜਾਂ ਦੇ ਆਲਾ ਦੁਆਲਾ ਜਾਂ ਹੋਰ ਇਹੋ ਜਿਹੀਆਂ ਕਈ ਪਬਲਿਕ ਪਲੇਸਿਸ ਹੈਗੀਆਂ ਜਨਤਕ ਥਾਵਾਂ ਹੈਗੀਆਂ ਜਿਨ੍ਹਾਂ ਦੇ ਰੁੱਖ ਲਗਾਏ ਜਾ ਸਕਦੇ ਆ ਤੁਹਾਡੇ ਵੱਲੋਂ ਇਹੋ ਜਿਹੀ ਕੀ ਪਹਿਲਕਦਮੀ ਕੀਤੀ ਜਾਂਦੀ ਹੋ ਸਕਦਾ ਸਭ ਹੋ ਸਕਦਾ ਵਾ ਜਿਹੜੇ ਛੱਪੜ ਆ ਉਹਨਾਂ ਦੀ ਮੱਛੀ ਪਾਈ ਜਾਵੇ ਜਿਹੜੇ ਦੂਜੇ ਪੈ ਜਗ੍ਹਾ ਉਹਨਾਂ ਦੇ ਰੁੱਖ ਲਾਏ ਜਾਣ ਸਭ ਕੁਛ ਸਾਧਨ ਹੋ ਸਕਦੇ ਅਗਲਾ ਸਵਾਲ ਹੈ ਜੀ ਕਿ ਜੇਕਰ ਤੁਹਾਡੀ ਪੰਚਾਇਤ ਬਣਦੀ ਆ ਅਤੇ ਬਾਕੀ ਪੰਚਾਇਤਾਂ ਦੇ ਨਾਲ ਰਲ ਕੇ ਕੰਮ ਕਰੋਗੇ ਕਿ ਕਿਸ ਤਰ੍ਹਾਂ ਇੱਕ ਆਪਣਾ ਹੀ ਵੱਖਰਾ ਢੋਲੂ ਵੱਜੇਗਾ ਰਲ ਕੇ ਚੱਲੇ ਤਾਂ ਫਿਰ ਸਭ ਤੋਂ ਵਧੀਆ ਜੀ ਹਾਂਜੀ ਕਿਉਂਕਿ ਕੁਛ ਵਿਕਾਸ ਪ੍ਰੋਜੈਕਟ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕਿ ਇੱਕ ਪੰਚਾਇਤ ਦੇ ਜਿਸ ਤਰ੍ਹਾਂ ਲਾ ਲਓ ਵੀ ਇੱਕ ਪ੍ਰੋਜੈਕਟ ਜਿਹੜਾ ਵਾ ਉਹ ਪਿੰਡ ਦੇ ਵਿੱਚ ਇੱਕ ਹੀ ਲੱਗੇਗਾ ਉਹ ਹੋ ਸਕਦਾ ਦੂਸਰੀ ਪੰਚਾਇਤ 'ਚ ਲੱਗ ਜਾਵੇ ਜਾਂ ਤੁਹਾਡੀ ਪੰਚਾਇਤ 'ਚ ਲੱਗ ਜਾਵੇ ਜੇ ਦੂਜੀ ਪੰਚਾਇਤ 'ਚ ਲੱਗਦਾ ਤਾਂ ਤੁਹਾਡੀ ਪੰਚਾਇਤ ਵੱਲੋਂ ਉਸ ਪ੍ਰੋਜੈਕਟ ਦੇ ਉੱਤੇ ਹਾਮੀਆਂ ਭਰੀ ਹਾਮੀ ਜਿਹੜੀ ਉਹ ਭਰੀ ਜਾਏਗੀ ਜਾਂ ਅਗਲਾ ਸਵਾਲ ਇਹ ਆ ਕਿ ਜੇਕਰ ਆਪਣੇ ਪਿੰਡ ਦੇ ਵਿੱਚ ਤੁਹਾਡੀ ਪੰਚਾਇਤ ਦੇ ਅੰਡਰ ਕੋਈ ਵੀ ਡਿਵੈਲਪਮੈਂਟ ਦੀ ਕੋਈ ਚੀਜ਼ ਆਉਂਦੀ ਹੈ ਤਾਂ ਬਾਕੀ ਪੰਚਾਇਤਾਂ ਦੇ ਨਾਲ ਵੀ ਉਹਦੀ ਡਿਸਕਸ ਕੀਤੀ ਜਾਏਗੀ ਕਿਉਂਕਿ ਪੈਸਾ ਤਾਂ ਇੱਕ ਪਿੰਡ ਨੂੰ ਆਉਣਾ ਹੈਗਾ ਆਪਾਂ ਸਾਰਿਆਂ ਨੂੰ ਰਲ ਕੇ ਚੱਲਾਂਗੇ ਜੀ ਜਿਹੜੇ ਬੰਦੇ ਸਹੀ ਚੱਲਣਗੇ ਉਹਨਾਂ ਨਾਲ ਆਪਾਂ ਸਹੀ ਚੱਲਾਂਗੇ ਬਿਲਕੁਲ ਜੀ ਬਹੁਤ ਵਧੀਆ ਜਵਾਬ ਦਿੱਤਾ ਜੀ ਇਹਨਾਂ ਨੇ ਕਿ ਜਿਹੜੇ ਬੰਦੇ ਸਾਡੇ ਨਾਲ ਸਹੀ ਚੱਲਣਗੇ ਅਸੀਂ ਉਹਨਾਂ ਦੇ ਨਾਲ ਸਹੀ ਚੱਲਾਂਗੇ ਅਤੇ ਇਹਦੇ ਲਈ ਮੈਂ ਬੇਨਤੀ ਕਰਦਾ ਵੀਡੀਓ ਵੇਖ ਰਿਹਾ ਜਿੰਨੇ ਵੀ ਸਾਡੇ ਹੋਰ ਉਮੀਦਵਾਰ ਜਿਹੜੇ ਜੇਤੂ ਉਮੀਦਵਾਰ ਨੇ ਜਾਂ ਜਿਹੜੇ ਜਿੱਤ ਜਿਨ੍ਹਾਂ ਨੇ ਪ੍ਰਾਪਤ ਕਰਨੀ ਆ ਉਹਨਾਂ ਨੂੰ ਬੇਨਤੀ ਹੈ ਜੀ ਬਾਕੀ ਪੰਚਾਇਤਾਂ ਦਾ ਜਿਹੜਾ ਸਹਿਯੋਗ ਹੈ ਇੱਥੇ ਬੜੀ ਜ਼ਰੂਰਤ ਹੈ ਉਹਨਾਂ ਬਾਕੀ ਪੰਚਾਇਤਾਂ ਦਾ ਵੀ ਸਹਿਯੋਗ ਜਿਹੜਾ ਉਹ ਨਾਲ ਸਮੇਂ 'ਤੇ ਲੈਣਾ ਜ਼ਰੂਰੀ ਹੈ ਜਿਹੜੇ ਇੱਕ ਬੜਾ ਗੰਭੀਰ ਵਿਸ਼ਾ ਜਿਹਦੇ 'ਤੇ ਮੈਂ ਹੁਣ ਤੁਹਾਨੂੰ ਲੈ ਕੇ ਆ ਰਿਹਾ ਜੀ ਨਸ਼ਾ ਨਸ਼ੇ ਨੇ ਸਾਡੀ ਜਿਹੜੀ ਆ ਆਉਣ ਵਾਲੀ ਪੀੜ੍ਹੀ ਨੂੰ ਕਾਫੀ ਜਿਹੜਾ ਪ੍ਰਭਾਵਿਤ ਕਰ ਰਿਹਾ ਨਸ਼ਾ
काफ़ी जोड़े लड़के आने वाले जोड़े पीढ़ी है साड़ी वो नशे ने गलतान कर करती पी है काफ़ी जो स्नैक का रुझान है जो होर जो खतरनाक नशे वो साडे पिंड काफ़ी मारू जोड़े हालात तक पहुँचा चुके हैं अपने पिंड में तो थोड़े वालों की है वो जो पहलकदमियां की जाएगियां तो जो नशिया में थोड़ा जहा बिल्कुल मैं रोक तो नहीं कह सकता थोड़ी बहुत ठल जरूर करो मेरे जिन्हें मैंबर है जी सारे काम के विरोधी आ नशिया के अभी तुहाडा पूरा सहयोग देवे बंद कर दे मैं जिस विषय पर हम तुम लैके आ रहा ये बड़ा जोड़ा है वा पिछले ज इस चीज़ का काफ़ी पिंड विवाद भी छड़िया रहा इस चीज़ में लैके पिंड मॉडल पिंड बनाएगा पिंड मॉडल पिंड बनाने लिए मैं थोड़े नोटिस लिया चाहना कि सारे डीसी जोड़े साढ़े बड़े वधिया शख्सियत से डीसी कान सिंह पन्नू उन्होंने वालों एक पहलकदमी कर दिया है पिंड अपने मॉडल पिंड जोड़ा वा वो नामजद किया गया जिदे इंटरलॉक टाइल वाली सड़क लाइटा वगैरह का प्रबंध पार्क छप्पड़ा के चार दुआरे छप्पड़ा ड्रेन करना सीवरेज वगैरह प्रोग्राम ये काफ़ी बड़ा प्रोजेक्ट है चलो असी ये नहीं गल कहते कि वह क्यों नहीं बनया कुछ कारण करके वह नहीं बन सकया भविख दे वालों की है वो जी कोई कोशिश की जाएगी कि अपने पिंड जो मॉडल पिंड बनाने की कोशिश की जाए तो वालों कुछ रिटर्न हाँ जी कोशिश करा जी जुगत सिंह जी तुसी चोन लड़ रहे हो चोन लड़न के दौरान कुछ एहोजे भी वोटर होणगे जिहड़े कि शरियाम चलते पे होणगे उन्हां वोटरां ने तुहानूं वोटां नहीं भी पाईआं होणगियां कल नूं जेकर वह वोटर तुहाडे कोल कोई काम करवाउण लई आउंदे आ जां तुहाडे कोल कुछ अपना दुख तकलीफ लै के आउंदे आ ते उस वेले तुसीं की करोगे उस वे अं सारे के काम करा जिन्हें भी साढ़े को काम करवाओगे सारे के काम करा बड़ा वधिया जवाब दिता जी इन्होंने कि एक पार्टी के भेदभाव को उपर उठ के ये अपना जोड़ा वा वो अहम रोल अदा करेंगे तो हर एक दे काम कर अखीर चलते चलते सवाल है जी कि तुसी अपनी जित नूं कित्थों तक यकीनी मानते हो कि मैं जितांगा जितांगा वो नाल ही मेरा एक होर सवाल लै लो वह भी नाल ही जवाब दे दो कि जितों तुम अपनी जित कितों तक यकीनी मानते जे तो कितनी कु वड्डी लीड दे नाल तुसी जित प्राप्त करो ये कोई संगत की मर्जी आ जो संगत मर्जी कर सकती है अपने तो देख खड़े हुए हैं कि भी जित वास्ते खड़े हुए हैं बहुत वधिया बहुत वधिया जवाब है जी सरदार जोगा सिंह जी का जी कि संगत जी वो जो भी फैसला लैगी वो इन्हों मंजूर होएगा ये इस वे कोई आओ जा बाकी उम्मीदवार एक ग्राफ नहीं देंगे कि सन जड़िया 60% या 80% या 99% जी वोटा पैनगियां इन्होंने वालों यह जी कोई दावेदारी नहीं की जो संगत जी करेगी उस फैसले से कठारू कर क्लब मैंबर के जेकर कोई सवाल करना चाहता हो सवाल कर सकता जी कोई भी क्लब मैंबर उम्मीदवार जोगा सिंह जी उन्होंने सवाल करना चाहते सरदार जोगा सिंह जी असं चाहते हैं परमात्मा करे तुसी सरपंच बनो तो इस पिंड की नुमाइंदगी करो पर सैने कहते जिते दो भांडे वो खड़कते भी है तो ताडे पंजा सालों के राजकाल जे कोई ताडे एरिए लड़ाई झगड़ा होंदा वा तो तुम कोशिश करो कि उस झगड़े को इतने निपटाने दी या थाने लै जाओगे उसे जाकर उन्होंने खर्चा कराओगे अभी इतने इतने कोशिश करा कि इतने ठीक है जवाब सज्जन जेकर कोई सवाल करना चाहता हो आम जनता दे विचों कोई भी सवाल कर सकता जे क्लब मैंबरां दे विचों किसी ने सवाल करना वह भी कर सकता है सवाल छोटा जिहा करांगे मनदीप सिंह जी सरदार जोगा सिंह नूं अपने वीर नूं ते वीर जी जे अपना इत्थे फैसला निबड़दा कि इहदा झगड़ा हो जांदा ते सब तों बेहतर साडी सुरता जे नहीं कोई लुखांदा ते जे गुरदुआरे जांदा मेन उत्थे जा के अपना फैसला कराउणा जिन्ना पिछे अज तों वारे आ लोग उह फैसला नहीं आपां मजेदा इक्के अखां देखां दोनों पार्टियां नूं यह नहीं है कि तुम एक बंद के ना टच हो जाए दूजे बंद सचे छत थले दबाया जाए वो कम नहीं जमा जाएगा सरदार जोगा सिंह जी जे अपना इतने फैसला नहीं मुकता तो थाने चला जाता उत्थे जाके आप दोनों पावे कि जाए एक दी साइड ले जाऊगी
ਅਸੀਂ ਨਿਬੜਦਾ ਜੀ ਉੱਥੇ ਕੋਸ਼ਿਸ਼ ਕਰਾਂਗੇ ਪਹਿਲਾਂ ਇੱਥੇ ਭੋਣ ਦੀ ਜੇ ਇੱਥੇ ਨਹੀਂ ਨਿਬੜਦਾ ਸਾਡੇ ਤੋਂ ਜ਼ਬਰਦਸਤੀ ਉੱਥੇ ਜਾਂਦੇ ਆ ਤੇ ਅਸੀਂ ਇੱਕ ਤਰਫ ਨਹੀਂ ਗੱਲ ਕਰਾਂਗੇ ਸਾਂਝਾ ਫੈਸਲਾ ਕਰਾਂਗੇ ਇਹ ਤੁਹਾਡੇ ਕੋਲ ਤਾਂ ਬੇਨਤੀ ਕੀਤੀ ਕਿ ਉਹ ਪਿੱਛੇ ਆ ਕੇ ਉਹ ਬੜਾ ਕੁਛ ਦੇਖਦੇ ਰਹੇ ਆ ਤੇ ਹੁੰਦਾ ਵੀ ਇਦਾਂ ਜਿਹਾ ਜਿਹੜਾ ਤਗੜਾ ਉਹਦੀ ਜਾਇਆ ਘਰ ਦੇ ਦੂਜੇ ਨੂੰ ਦਬਾਇਆ ਜਾਂਦਾ ਇਹ ਨਹੀਂ ਹੋਣੀ ਚਾਹੀਦੀ ਆਪਣੇ ਪਾਰਟੀ ਵਾਲੀ ਟਾਈਮ ਦੇ ਵਿੱਚ ਇਹ ਤੁਹਾਡੇ ਗਾੜੀ ਬੜੀ ਕੜੀ ਬੇਨਤੀ ਆ ਰਿਕੁਐਸਟ ਆ ਵੀ ਇਹ ਨਗਰ ਨੂੰ ਆਪਾਂ ਵਧੀਆ ਰੱਖਣਾ ਤੇ ਵਧੀਆ ਤਰੀਕੇ ਨਾਲ ਚੱਲਣਾ ਇਹਦਾ ਦਿਲ ਨਾ ਦੁਖੇ ਤੇ ਸਭ ਤੋਂ ਜਿੰਨਾ ਚੰਗਾ ਹੋਵੇ ਚੰਗੇ ਕਰ ਦੇਣ ਕਿਹਦਾ ਬੁਰਾ ਨਾ ਹੋਵੇ ਨੰਬਰਦਾਰ ਜੀ ਨੇ ਬੜਾ ਵਧੀਆ ਜਿਹੜਾ ਉਹ ਸਵਾਲ ਕੀਤਾ ਹੈ ਕਿ ਜਦੋਂ ਸੱਤਾ ਦੇ ਵਿੱਚ ਆਉਂਦਾ ਕੋਈ ਤਾਂ ਇੱਕ ਧਿਰ ਦੀ ਗੱਲ ਕਰਦਾ ਇੱਕ ਧਿਰ ਦੇ ਨਾਲ ਜਿੱਥੇ ਗੱਲ ਕਰਨ ਦੇ ਨਾਲ ਜਿੱਥੇ ਉਹਨਾਂ ਪਰਿਵਾਰਕ ਜਿਹੜੇ ਝਗੜੇ ਵਾਲੇ ਆ ਉਹਨਾਂ ਦੇ ਵਿੱਚ ਜਿੱਥੇ ਦੂਰੀਆਂ ਵੱਧਦੀਆਂ ਉੱਥੇ ਜਿਹੜਾ ਫੈਸਲਾ ਕਰਵਾਉਣ ਵਾਲਾ ਉਹਦੇ 'ਤੇ ਵੀ ਇੱਕ ਬੜਾ ਗਲਤ ਅਸਰ ਪੈਂਦਾ ਉਹਦੇ ਨਾਲ ਜਿੱਥੇ ਉਹ ਸੋਚਦਾ ਵੀ ਮੇਰੀਆਂ ਵੋਟਾਂ ਜਿਹੜੀਆਂ ਇੱਧਰ ਵਧੀਆਂ ਮੇਰੀਆਂ ਵੋਟਾਂ ਅਤੇ ਉਹਦੇ ਨਾਲ ਕੀ ਆ ਵੀ ਜਿੱਥੇ ਇੱਕ ਪਰਿਵਾਰ ਉਹਦੇ ਨਾਲ ਜੁੜਦਾ ਹੈਗਾ ਅਤੇ ਦੂਸਰੇ ਬੰਨੇ ਦੂਸਰਾ ਪਰਿਵਾਰ ਉਹਦੇ ਨਾਲ ਹਮੇਸ਼ਾ ਦਾ ਵੀ ਹੈਗਾ ਇਸ ਲਈ ਇਹ ਕੋਸ਼ਿਸ਼ਾਂ ਕੀਤੀਆਂ ਜਾਣੀਆਂ ਚਾਹੀਦੀਆਂ ਪੰਚਾਇਤਾਂ ਵੱਲੋਂ ਕਿ ਹਮੇਸ਼ਾ ਜਿਹੜਾ ਵਾ ਝਗੜੇ ਨੂੰ ਉਹ ਨਿਬੇੜਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਆ ਕਿ ਝਗੜਾ ਜਿਹੜਾ ਵਾ ਉਹਨੂੰ ਜਿੰਨਾ ਵੀ ਹੋ ਸਕਦਾ ਦੋਨਾਂ ਧਿਰਾਂ ਨੂੰ ਸ਼ਾਂਤ ਕਰਕੇ ਉਹਨਾਂ ਨੂੰ ਨਿਬੇੜਨ ਦੀ ਕੋਸ਼ਿਸ਼ ਕੀਤੀ ਜਾਵੇ ਨਾ ਕਿ ਇੱਕ ਦੂਜੇ ਨੂੰ ਇਹ ਕਹਿ ਕੇ ਚੱਲ ਵੀ ਮੈਂ ਤੇਰੀ ਸਪੋਰਟ ਕਰਦਾ ਮੈਂ ਪਰਚਾ ਕਰਾਉਂਦਾ ਮੈਂ ਤੇਰੀ ਵੱਢ ਕੱਟ ਕਰਵਾ ਕੇ ਨਾਲ ਤੇਰੇ ਕਰ ਇੰਨੀਆਂ ਬੇਨਤੀਆਂ ਨੇ ਕਿ ਥੋੜ੍ਹਾ ਜਿਹਾ ਲੋਕਾਂ ਨੂੰ ਇਹਦੇ ਵਿੱਚ ਅਵੇਅਰ ਹੋਣਾ ਚਾਹੀਦਾ ਜੋਗਾ ਸਿੰਘ ਜੀ ਮੈਂ ਸਰਪੰਚ ਬੋਲਦਾ ਪ੍ਰੋਗਰਾਮ ਦੀ ਇਹ ਜਿਹੜੀ ਅਸੀਂ ਤੁਹਾਡੀ ਅੱਜ ਗ੍ਰਹਿ ਆ ਕੇ ਇਹ ਰਿਕਾਰਡਿੰਗ ਕੀਤੀ ਆ ਇਸ ਚੱਲ ਰਹੀ ਰਿਕਾਰਡਿੰਗ ਦੇ ਦੌਰਾਨ ਜੇਕਰ ਕਿਸੇ ਗੱਲ ਤੋਂ ਤੁਹਾਡੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਮੈਂ ਕਲੱਬ ਮੈਂਬਰਾਂ ਨੂੰ ਸਾਰਿਆਂ ਨੂੰ ਮਾਫ਼ੀ ਮੰਗਦਾ ਸਾਡੇ ਮਨ ਨੂੰ ਕੋਈ ਠੇਸ ਨਹੀਂ ਪਹੁੰਚੀ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਜੀਐਨ ਜੋਗਾ ਸਿੰਘ ਜੀ ਜਿਸ ਤਰ੍ਹਾਂ ਆਪਾਂ ਪਿਛਲੇ ਕਾਫ਼ੀ ਸਮੇਂ ਤੋਂ ਜਦੋਂ ਜਦੋਂ ਆਪਾਂ ਪੰਚਾਇਤਾਂ ਦੇ ਵਿੱਚ ਵਿਚਰ ਰਹੇ ਹਾਂ ਆਪਾਂ ਇੱਕ ਚੀਜ਼ ਦਾ ਸਾਰਿਆਂ ਨੂੰ ਪਤਾ ਕਿ ਜਦੋਂ ਸਾਡੇ ਪਿੰਡ ਦੇ ਵਿਕਾਸ ਲਈ ਜਦੋਂ ਗ੍ਰਾਂਟਾਂ ਆਉਂਦੀਆਂ ਉਹ ਕਾਫ਼ੀ ਹੱਦ ਤੱਕ ਜਿਹੜੀ ਗ੍ਰਾਂਟ ਆ ਉਹ ਪਿੱਛੇ ਖਤਮ ਹੋ ਜਾਂਦੀ ਆ ਰਹਿੰਦੀ ਖੁੰਦੀ ਅੱਗੇ ਆਣ ਕੇ ਜਿਹੜੀ ਆ ਉਹ ਸਰਪੰਚ ਖਤਮ ਕਰ ਦਿੰਦੇ ਜਦੋਂ ਉਹਦੀ ਆਪਾਂ ਕੁਛ ਕਾਰਵਾਈ ਦੀ ਗੱਲ ਕਰਦੇ ਹਾਂ ਤਾਂ ਜਿਨ੍ਹਾਂ ਬੰਦਿਆਂ ਨੇ ਪਿੱਛੋਂ ਉਹਨਾਂ ਦੇ ਵਿੱਚ ਚੁੰਡੀਆਂ ਭਰੀਆਂ ਹੁੰਦੀਆਂ ਉਸ ਗ੍ਰਾਂਟ ਦੇ ਵਿੱਚ ਉਹਨਾਂ ਨੇ ਜੇ ਬਾਅਦ 'ਚ ਕਾਰਵਾਈ ਕਰਨੀ ਉਹ ਜਿਹੜਾ ਵਾ ਬਾਅਦ 'ਚ ਕੁਛ ਐਡੀ ਕੁਝ ਸਾਰਥਕ ਨਤੀਜੇ ਨਹੀਂ ਨਿਕਲਦੇ ਜੇਕਰ ਪਿੰਡ ਦੇ ਵਿਕਾਸ ਦੇ ਸੰਬੰਧੀ ਕੋਈ ਵੀ ਗ੍ਰਾਂਟ ਆਉਂਦੀ ਆ ਅਤੇ ਉਹਦੇ ਲਈ ਜਿਸ ਤਰ੍ਹਾਂ ਉੱਪਰ ਫਿਲਟਰ ਲੱਗੇ ਆ MLA ਆ MLA ਤੋਂ ਬਾਅਦ BDO ਆ BDO ਤੋਂ ਬਾਅਦ ਸੈਕਟਰੀ ਆ ਅਤੇ ਕੀ ਤੁਹਾਡੇ ਵੱਲੋਂ ਜਿਹੜਾ ਵਾ ਪਿੰਡ ਦੀਆਂ ਜਿਹੜੀਆਂ ਗ੍ਰਾਂਟਾਂ ਵਾ ਉਹ ਪਿੰਡ ਦੇ ਵਿੱਚ ਪੂਰੀਆਂ ਲਿਆਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ ਉਸੇ ਉਹ ਫਿਲਟਰ ਦੇ ਰਾਹੀਂ ਫਿਰ ਆਉਣਗੀਆਂ ਇਹ ਕੋਸ਼ਿਸ਼ ਕਰਾਂਗੇ ਪੂਰੇ ਹੀ ਆਉਣ ਬੜਾ ਵਧੀਆ ਜਵਾਬ ਦਿੱਤਾ ਜੀ ਪੂਰੀਆਂ ਆਉਣਗੀਆਂ ਗ੍ਰਾਂਟਾਂ ਪੂਰੀਆਂ ਗ੍ਰਾਂਟਾਂ ਆਉਣਗੀਆਂ ਜ਼ਰੂਰ ਆਉਣਗੀਆਂ ਜੀ ਆਪਾਂ ਨਾਲ ਆ ਇਹਨਾਂ ਦੇ ਸਾਰੇ ਜਾਣੇ ਇੱਕ ਕਲੱਬ ਜਿਹੜਾ ਵਾ ਕਲੱਬ ਵੀ ਨਾਲ ਆ ਇਹਨਾਂ ਦੇ ਟਰੱਸਟ ਜਿਹੜਾ ਉਹ ਵੀ ਇਹਨਾਂ ਦੇ ਨਾਲ ਹੈ ਇੱਕ ਜੇਕਰ ਪੂਰੀਆਂ ਗ੍ਰਾਂਟਾਂ ਉੱਪਰੋਂ ਆਉਣਗੀਆਂ ਅਤੇ ਥੱਲੇ ਜੇਕਰ ਆਪਣੇ ਗਰਾਊਂਡ ਲੈਵਲ 'ਤੇ ਆਣ ਕੇ ਪੂਰੀਆਂ ਗ੍ਰਾਂਟਾਂ ਜੇ ਲੱਗਣਗੀਆਂ ਵੀ ਅਤੇ ਉਹਦੇ ਨਾਲ ਇੱਕ ਸਾਰਥਕ ਨਤੀਜੇ ਨਿਕਲਣਗੇ ਅਤੇ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਸਾਡਾ ਪਿੰਡ ਜਿਹੜਾ ਹੈਗਾ ਵਾ ਦੁਨੀਆ ਦਾ ਜਿਹੜਾ ਸਭ ਤੋਂ ਸੋਹਣਾ ਪਿੰਡ ਜਿਹੜਾ ਜਿਹਦਾ ਸਾਡਾ ਕਲੱਬ ਜਾਂ ਟਰੱਸਟ ਸਾਡਾ ਜਿਹੜਾ ਦਾਅਵਾ ਕਰ ਰਿਹਾ ਉਹ ਬਣੇਗਾ ਜੋਗਾ ਸਿੰਘ ਜੀ ਖੇਡਾਂ ਦੇ ਪ੍ਰਤੀ ਜਿਹੜਾ ਨੌਜਵਾਨ ਜਿਹੜੇ ਆ ਉਹਨਾਂ ਦੇ ਲਈ ਖੇਡਾਂ ਦੇ ਪ੍ਰਤੀ ਤੁਸੀਂ ਕਿਹੋ ਜਿਹੇ ਤੁਹਾਡੇ ਜਿਹੜੀ ਅਗਵਾਈ ਆ ਕਰੇਗੀ ਅਗਵਾਈ ਪੂਰੀ ਸਾਥ ਦੇਵਾਂਗੇ ਜੀ ਨਾਲ ਜਿਹਨਾਂ ਵਿੱਚ ਜਿਹੜੇ ਸਾਲਾਨਾ ਜਿਹੜੇ ਟੂਰਨਾਮੈਂਟ ਹੁੰਦਾ ਆਪਣੇ ਪਿੰਡ ਦੇ ਵਿੱਚ ਉਹਦੇ ਵਿੱਚ ਵੀ ਆਪਣੇ ਵੱਲੋਂ ਹੀ ਸਹਿਯੋਗ ਮਿਲਿਆ ਕਰੇਗਾ ਪੂਰਾ ਸਾਰਿਆਂ ਦਾ ਸਹਿਯੋਗ ਮਿਲੇਗਾ ਜੀ ਬਹੁਤ ਵਧੀਆ ਜੀ ਦਰਸ਼ਕੋ ਬਹੁਤ ਵਧੀਆ ਇਹਨਾਂ ਨੇ ਕਿਹਾ ਕਿ ਬੜਾ ਵਧੀਆ ਸਹਿਯੋਗ ਮਿਲਿਆ ਕਰੇਗਾ ਇਹਨਾਂ ਦੇ ਵੱਲੋਂ ਕਿਉਂਕਿ ਜਿਹੜਾ ਇਸ ਵੇਲੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਕਿ ਨਸ਼ਿਆਂ ਦੇ ਵੱਲ ਜਿਹੜਾ ਵਾ ਕਾਫ਼ੀ ਪ੍ਰਵਿਰਤੀ ਜਿਹੜੀ ਰੁਝਾਨ ਜਿਹੜਾ ਨਿਗਾਰ ਆ ਲਿਜਾ ਰਿਹਾ ਆਪਣਾ ਪਿੰਡ ਉਹ ਨਸ਼ਿਆਂ ਤੋਂ ਧਿਆਨ ਜਿਹੜਾ ਉਹਨੂੰ ਕੇਂਦਰਿਤ ਜਿਹੜਾ ਖੇਡਾਂ ਦਾ ਕਰ ਲਈ ਜਿਹੜੇ ਆਪਾਂ ਨੂੰ ਪੰਚਾਇਤਾਂ ਨੂੰ ਕਲੱਬਾਂ ਨੂੰ ਟਰੱਸਟ ਨੂੰ ਜਾਂ ਪ੍ਰਸ਼ਾਸਨਿਕ ਤੌਰ 'ਤੇ ਕੁਝ ਇਹੋ ਜਿਹੀਆਂ ਜਿਹੜੀਆਂ ਤਿਆਰੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਕਿ ਬੱਚਿਆਂ ਦਾ ਧਿਆਨ ਜਿਹੜਾ ਵਾ ਉਹ ਵਿਹਲਿਆਂ ਕੰਮਾਂ ਵੱਲ ਨਾ ਜਾਵੇ ਅਤੇ ਖੇਡਾਂ ਪ੍ਰਤੀ ਉਹਨਾਂ ਦਾ ਬੱਚਿਆਂ ਦਾ ਧਿਆਨ ਰਵੇ ਇਹਦੇ ਲਈ ਸਮੇਂ ਸਮੇਂ 'ਤੇ ਜਿਹੜਾ ਪੰਚਾਇਤਾਂ ਦਾ ਜਿਹੜਾ ਵਾ ਸਹਿਯੋਗ ਆ ਉਹ ਵੀ ਸਾਨੂੰ ਮਿਲਦਾ ਰਿਹਾ ਕਰੇਗਾ ਇਹਦੇ ਲਈ ਬਹੁਤ ਬਹੁਤ ਧੰਨਵਾਦੀ ਹਾਂ ਜੀ ਕਰ ਲਈ
ਸਿਚੁਏਸ਼ਨ ਦੇਖ ਰਹੇ ਹਾਂ ਸਾਡੇ ਨੂੰ ਸਾਡੇ ਕਾਲੇ ਦਾ ਬਹੁਤ ਬਹੁਤ ਅੱਜ ਸਰਦਾਰ ਜੋਗਾ ਸਿੰਘ ਜੀ ਦੇ ਗ੍ਰਹਿ ਆਪਾਂ ਜਿਹੜਾ ਪ੍ਰੋਗਰਾਮ ਕੀਤਾ ਮੈਂ ਸਰਪੰਚ ਬੋਲਦਾ ਉਹਦੇ ਦੌਰਾਨ ਜਿੰਨੇ ਵੀ ਕਲੱਬ ਮੈਂਬਰਾਂ ਦੇ ਨਾਲ ਜਿਹੜੇ ਨਵੇਂ ਜਿਹੜੇ ਚਿਹਰੇ ਜਿਹੜੇ ਕਲੀਨ ਸੰਡੇ ਗ੍ਰੀਨ ਸੰਡੇ ਲਈ ਤੁਰੇ ਆ ਜਿਨ੍ਹਾਂ ਨਵੇਂ ਸੱਜਣਾਂ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਜਿਹੜਾ ਹੈਗਾ ਵਾ ਸਾਫ਼ ਸਫਾਈ ਦਾ ਪ੍ਰੋਗਰਾਮ ਜਾਂ ਪਿੰਡ ਨੂੰ ਹਰਿਆ ਭਰਿਆ ਬਣਾਉਣ ਲਈ ਜਾਂ ਪਿੰਡ ਨੂੰ ਸੋਹਣਾ ਬਣਾਉਣ ਲਈ ਅੱਜ ਜਿਹੜੇ ਸੱਜਣ ਸਾਡੇ ਨਾਲ ਤੁਰੇ ਆ ਸਾਰੇ ਇਹਨਾਂ ਸਾਰਿਆਂ ਸੱਜਣਾਂ ਦਾ ਅਸੀਂ ਆਪਣੇ ਕਲੱਬ ਵੱਲੋਂ ਆਪਣੇ ਟਰੱਸਟ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ ਜੀ ਅਤੇ ਜੀਆਂ ਨੂੰ ਦਿੰਦੇ ਹਾਂ ਸਾਰੇ ਸਭ ਮੈਂ ਸਰਪੰਚ ਬੋਲਦਾ ਪ੍ਰੋਗਰਾਮ ਨੂੰ ਤੁਸੀਂ ਸਾਰੇ ਜਾਣੇ ਸਾਰੇ ਸਰੋਤੇ ਜਿਹੜੇ ਆ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੀ ਬਹੁਤ ਜ਼ਿਆਦਾ ਐਪਰੀਸ਼ੀਏਟ ਕਰ ਰਹੇ ਜੀ ਤਾਂ ਕਰਕੇ ਮੈਂ ਸਾਰੇ ਉਹਨਾਂ ਸੱਜਣਾਂ ਦਾ ਧੰਨਵਾਦੀ ਹਾਂ ਜਿਹੜੇ ਸਾਨੂੰ ਈਮੇਲ ਕਰ ਰਹੇ ਨੇ ਸਾਡੇ ਫੇਸਬੁੱਕ ਦੇ ਉੱਤੇ ਕਮੈਂਟ ਕਰ ਰਹੇ ਨੇ ਅਤੇ ਅਸੀਂ ਆਪਣੇ ਪਿੰਡ ਨੂੰ ਜਿਹੜਾ ਇੱਕ ਵੱਖਰੇ ਪਿੰਡ ਦੇ ਵਜੋਂ ਇੱਕ ਪਹਿਚਾਣ ਦੇਣ ਦਾ ਪ੍ਰੋਗਰਾਮ ਜਿਹੜਾ ਉਲੀਕਿਆ ਸੀ ਅਤੇ ਮੈਂ ਸਰਪੰਚ ਬੋਲਦਾ ਉਸ ਪ੍ਰੋਗਰਾਮ ਦੇ ਰਾਹੀਂ ਅਸੀਂ ਅੱਜ ਸਾਰਿਆਂ ਦੇ ਨਾਲ ਇੱਥੇ ਵਿਚਾਰ ਵੀ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਸਾਡਾ ਪਿੰਡ ਜਿਹੜਾ ਵਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਵੱਖਰਾ ਪਿੰਡ ਜਿਹੜਾ ਬਹੁਤ ਵੱਡੇ ਪੱਧਰ 'ਤੇ ਜਿਹੜਾ ਵਾ ਇੱਥੇ ਬਦਲਾਅ ਦੀ ਜਿਹੜੀ ਆ ਉਹ ਉਮੀਦ ਆ ਸਾਨੂੰ ਅਤੇ ਸਾਰੇ ਜਿੰਨੇ ਵੀ ਸੱਜਣੇ ਆ ਜਿੰਨੇ ਵੀ ਸਾਡੇ ਸੁਨੇਹੀ ਆ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਇਸ ਪ੍ਰੋਗਰਾਮ ਨੂੰ ਪਸੰਦ ਕਰਦੇ ਆ ਮੈਂ ਸਰਪੰਚ ਬੋਲਦਾ ਪ੍ਰੋਗਰਾਮ ਜਿੰਨੇ ਵੀ ਪਸੰਦ ਕਰਦੇ ਉਹਨਾਂ ਦਾ ਕੋਟਨ ਕੋਟ ਧੰਨਵਾਦੀ ਹਾਂ ਅਸੀਂ ਸਾਰੇ ਸਮੂਹ ਕਲੱਬ ਵੱਲੋਂ ਸਮੂਹ ਟਰੱਸਟ ਮੈਂਬਰਾਂ ਵੱਲੋਂ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ